dear students, welcome to your English class. Hope so you all are fit and fine. So today we are going to learn about figures of speech. So let's get started. Come to the introduction first of all. So figures of speech hunda ki hai? Authors often use figures of speech in both literature and poetry to enhance their writing. ਜਿਹੜੇ authors means writers ਹੁੰਦੇ ਨੇ ਬੇਟਾ, ਉਹ ਫਿਗਰਸ ਆਫ ਸਪੀਚ ਨੂੰ ਲਿਟਰੇਚਰ ਦੇ ਵਿੱਚ ਵੀ ਤੇ ਪੋਇਟਰੀ ਦੇ ਵਿੱਚ ਵੀ, ਯਾਨੀ ਕਿ ਜਿਵੇਂ ਐਸੇ ਵਗੈਰਾ ਹੁੰਦਾ ਆ ਜਾਂ ਲਿਟਰੇਚਰ ਵਿੱਚ ਨੋਵਲ, ਪ੍ਰੋਜ਼, ਡਰਾਮਾ ਆ ਜਾਂਦਾ ਹੈ, ਪੋਇਟਰੀ ਪੋਇਮ ਤੁਹਾਨੂੰ ਪਤਾ ਹੀ ਹੈ, ਇਹਨਾਂ ਦੇ ਵਿੱਚ ਫਿਗਰਸ ਆਫ ਸਪੀਚ ਨੂੰ ਯੂਜ਼ ਕਰਦੇ ਨੇ। ਕਾਹਦੇ ਲਈ? ਉਹਨਾਂ ਦੀ ਰਾਈਟਿੰਗ ਨੂੰ ਹੋਰ ਇੰਪਰੂਵ ਕਰਨ ਦੇ ਲਈ, ਉਸ ਨੂੰ ਜ਼ਿਆਦਾ ਐਲੈਬੋਰੇਟ ਕਰਨ ਦੇ ਲਈ। ਫਿਗਰਸ ਆਫ ਸਪੀਚ ਪ੍ਰੈਜ਼ੈਂਟ ਆਰਡੀਨਰੀ ਥਿੰਗਸ ਇਨ ਅ ਨਿਊ ਔਰ ਅਨਯੂਜ਼ੁਅਲ ਵੇਜ਼। ਫਿਗਰਸ ਆਫ ਸਪੀਚ ਦੇ ਨਾਲ ਆਮ ਜਿਹੀਆਂ ਗੱਲਾਂ ਨੂੰ ਵੀ ਅਸੀਂ ਡਿਫਰੈਂਟ ਵੇ ਦੇ ਨਾਲ ਕਨਵੇ ਕਰ ਸਕਦੇ ਹਾਂ। ਦੇ ਕਮਿਊਨੀਕੇਟ ਆਈਡੀਆਜ਼ ਦੈਟ ਗੋ ਬਿਯੋਂਡ ਦ ਵਰਡਸ ਯੂਜ਼ੁਅਲ ਲਿਟਰਲ ਮੀਨਿੰਗਸ, ਜਿਹੜੇ ਕਿ ਉਹ ਦੱਸਦੇ ਨੇ ਆਪਣੇ ਆਈਡੀਆਜ਼ ਨੇ ਨੋਰਮਲ ਵਰਡਸ ਤੋਂ ਕਿਤੇ ਹੋਰ ਉੱਪਰ ਜਾ ਕੇ ਦੱਸਦੇ ਨੇ। ਸੋ ਦੈਟ ਇਜ਼ ਫਿਗਰਸ ਆਫ ਸਪੀਚ. So, a figure of speech is a departure from the ordinary form of expression or the ordinary course of ideas in order to produce a greater effect. Means, ਆਪਣੇ writing material ਦਾ ਇੱਕ ਗ੍ਰੇਟ ਇਫੈਕਟ ਪਾਉਣ ਦੇ ਲਈ ਰਾਈਟਰ ਦਾ ਇਫੈਕਟ ਹੁੰਦਾ ਆ ਰੀਡਰ ਦੇ ਉੱਤੇ, ਰਾਈਟ? ਤਾਂ ਰੀਡਰਸ ਨੂੰ ਇੰਪ੍ਰੈਸ ਕਰਨ ਦੇ ਲਈ ਉਹ ਫਿਗਰਸ ਆਫ ਸਪੀਚ ਯੂਜ਼ ਕਰਦੇ ਨੇ, ਯਾਨੀ ਕਿ ਨੋਰਮਲ ਚੀਜ਼ਾਂ ਨੂੰ ਉਹ ਇੱਕ ਡਿਫਰੈਂਟ ਵੇ ਨਾਲ ਐਲੈਬੋਰੇਟ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਨੇ। ਸੋ ਦੈਟ ਇਜ਼ ਕਾਲਡ ਫਿਗਰ ਆਫ ਸਪੀਚ. Hope so you all have understood the definition of figures of speech. So come to the very first one, simile. So simile ki hai? In a simile, a comparison is made between two objects of different kinds which have however one point in common. Simile ਕੀ ਹੁੰਦੀ ਆ ਕਿ ਇੱਕ ਕੰਪੈਰੀਜ਼ਨ ਹੈ, ਦੋ ਚੀਜ਼ਾਂ ਦਾ ਕੰਪੈਰੀਜ਼ਨ ਕੀਤਾ ਜਾਂਦਾ ਹੈ ਜਿਨ੍ਹਾਂ ਦੇ ਵਿੱਚ ਹੋ ਸਕਦਾ ਇੱਕ ਪੁਆਇੰਟ ਕਾਮਨ ਹੋਵੇ। The simile is usually introduced by words as, like, as or so. Simile ਜਦੋਂ represent ਹੁੰਦੀ ਆ author ਦੇ through ਤਾਂ ਉਹਦੇ ਵਿੱਚ mostly ਦੋ words use ਹੁੰਦੇ ਨੇ, like, as or so. ਠੀਕ ਹੈ, like, as ਵਗੈਰਾ use ਹੁੰਦਾ ਹੈ ਜਦੋਂ comparison ਹੁੰਦਾ ਹੈ two objects ਦਾ। Let's see one example to understand it better. Here is the example for you. My dog is as smelly as dirty socks. ਹੁਣ ਇੱਥੇ as ਨਾਲ compare ਕੀਤਾ ਗਿਆ ਹੈ। ਠੀਕ ਹੈ, ਹੁਣ ਸਿਮਿਲੈਰਿਟੀ ਕੀ ਦੱਸੀ ਗਈ ਹੈ ਕਿ ਡੌਗ ਦੀ ਜਿਹੜੀ ਸਮੈਲ ਹੈ ਦੈਟ ਇਜ਼ ਆਲਸੋ ਮਤਲਬ ਆਪਾਂ ਕਹਿ ਦਈਏ ਵੀ ਆਪਾਂ ਨੂੰ ਅੱਛੀ ਨਹੀਂ ਲੱਗਦੀ, ਤਾਂ ਡਰਟੀ ਸੌਕਸ ਦੀ ਸਮੈਲ ਵੀ ਆਪਾਂ ਨੂੰ ਅੱਛੀ ਨਹੀਂ ਲੱਗਦੀ। ਤਾਂ ਕੰਪੈਰੀਜ਼ਨ ਕੀਤਾ ਆ, ਕਾਮਨ ਵਰਡ ਕਿਹੜਾ ਹੈ ਉਹਨਾਂ ਦੇ ਵਿੱਚ, ਕਾਮਨ ਸਿਮਿਲੈਰਿਟੀ ਜਿਹੜੀ ਹੈ ਕੀ ਹੈ ਕਿ ਉਹਨਾਂ ਦੇ ਵਿੱਚ ਗੰਦੀ ਸਮੈਲ ਹੈ। ਤਾਂ ਉਹਨੂੰ ਇੱਕ ਪ੍ਰੋਪਰ ਵੇ ਦੇ ਨਾਲ ਉਹਨਾਂ ਨੇ ਐਲੈਬੋਰੇਟ ਕਰਕੇ ਦੱਸਿਆ ਹੋਇਆ ਵੀ ਮਾਈ ਡੌਗ ਇਜ਼ ਐਜ਼ ਸਮੈਲੀ ਐਜ਼ ਡਰਟੀ ਸੌਕਸ। Here is one for you. This pizza is as cold as ice. Hope so you all have understood simile ਕਿ simile ਕੀ ਹੈ? ਕੰਪੈਰੀਜ਼ਨ ਹੈ two objects ਦਾ ਜਿਨ੍ਹਾਂ ਦੇ ਵਿੱਚ ਇੱਕ ਪੁਆਇੰਟ ਹੈ ਕਾਮਨ ਹੁੰਦਾ ਹੈ। Come to the next one, that is metaphor. A metaphor is an implied simile. It doesn't, like the simile, state that one thing is like another or acts as another, but takes that for granted and proceeds as if the two things were one. Metaphor simile ਦੇ ਵਾਂਗ ਹੁੰਦਾ ਵੀ ਹੈ ਔਰ ਨਹੀਂ ਵੀ, ਠੀਕ ਹੈ। ਇਸ ਨੂੰ ਐਲੈਬੋਰੇਟ ਉਹਦੇ ਨਾਲ ਹੀ ਉਹਦੇ ਵਾਂਗ ਹੀ ਕੀਤਾ ਜਾਂਦਾ, ਬਟ ਇਹ ਟੋਟਲੀ ਸਿਮਲੀ ਵਾਂਗ ਨਹੀਂ ਹੁੰਦਾ। ਰੀਜ਼ਨ ਕੀ ਹੈ? ਇਹਦੇ ਵਿੱਚ ਜਿਹੜਾ ਕੰਪੈਰੀਜ਼ਨ ਹੁੰਦਾ ਆ ਉਹ ਇੱਕ ਹਿਡਨ ਕੰਪੈਰੀਜ਼ਨ ਕਹਿ ਸਕਦੇ ਹੋ, ਵੀ ਆਪਾਂ ਨੂੰ ਸਮਝ ਘੱਟ ਆਏਗਾ ਵੀ ਉਹਦੇ ਵਿੱਚ ਹਿਡਨ ਕੰਪੈਰੀਜ਼ਨ ਹੋਇਆ ਵੀ ਹੈ ਜਾਂ ਨਹੀਂ ਹੋਇਆ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਆ, ਟੇਕਸ ਦੈਟ ਦ ਫॉर ਗ੍ਰਾਂਟਡ ਐਂਡ ਪ੍ਰੋਸੀਡਸ ਐਜ਼ ਇਫ ਦ ਟੂ ਥਿੰਗਸ ਵਰ ਵਨ। ਵੀ ਜਿਵੇਂ ਦੋਨੋਂ ਚੀਜ਼ਾਂ ਦਾ ਜਦੋਂ ਕੰਪੈਰੀਜ਼ਨ ਕੀਤਾ ਜਾਂਦਾ ਤਾਂ ਉਹ ਇੱਦਾਂ ਲੱਗ ਰਿਹਾ ਹੁੰਦਾ ਵੀ ਦੋਨੋਂ ਚੀਜ਼ਾਂ ਇੱਕ ਹੀ ਨੇ। Here is one example. The camel is a ship of the desert. ਤਾਂ ਉਹਨਾਂ ਨੇ ਕਿਹਾ ਵੀ ਸ਼ਿਪ ਹੈ, ਤਾਂ ਸ਼ਿਪ ਦੇ ਨਾਲ ਕੰਪੇਅਰ ਵੀ ਕੀਤਾ ਹੋਇਆ, ਬਟ ਆਪਾਂ ਨੂੰ ਇੱਦਾਂ ਲੱਗਦਾ ਵੀ ਉਸ ਨੂੰ ਕਿਹਾ ਵੀ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਮੈਟਾਫਰ ਯੂਜ਼ ਹੁੰਦਾ ਹੈ ਵੀ ਕੰਪੈਰੀਜ਼ਨ ਵੀ ਹੁੰਦਾ ਆ ਬਟ ਹਿਡਨ ਹੁੰਦਾ ਆ, ਔਰ ਉਹ ਆਪਾਂ ਨੂੰ ਅੱਛੀ ਤਰ੍ਹਾਂ ਨਾਲ ਸਮਝ ਵੀ ਨਹੀਂ ਆਉਂਦਾ ਵੀ ਕੰਪੈਰੀਜ਼ਨ ਹੋ ਰਿਹਾ ਹੈ ਜਾਂ ਉਸੇ ਇਨਸਾਨ ਨੂੰ ਕਿਹਾ ਜਾ ਰਿਹਾ ਹੈ। ਸੋ ਮੈਟਾਫਰ ਤੇ ਸਿਮਲੀ ਦੇ ਵਿੱਚ ਕੰਪੈਰੀਜ਼ਨ ਹੈ, ਠੀਕ ਹੈ। ਤਾਂ ਇਹਨਾਂ ਦਾ ਕੰਪੈਰੀਜ਼ਨ ਡਿਫਰੈਂਟ ਵੇ ਨਾਲ ਕਿਸ ਤਰ੍ਹਾਂ ਆਪਾਂ ਸਮਝ ਸਕਦੇ ਹਾਂ। Here is examples. Mike is like a teddy bear. This is simile. Mike is as soft as a teddy bear. Metaphor ਕੀ ਹੈ? Hidden comparison. Mike is a teddy bear. Metaphor ਕੀ ਹੈ? ਵੀ ਇੱਕ hidden meaning ਹੈ, ਔਰ simile ਦੇ ਵਿੱਚ direct ਜਿਹੜਾ comparison ਕੀਤਾ ਜਾਂਦਾ ਹੈ। Here is a one example for you also. Hope so you all have understood metaphor and simile. Come to the next one, that is personification.
So what is a personification? In personification, inanimate objects and abstract notions are spoken of as having life and intelligence. Personification ਕੀ ਹੈ ਕਿ ਇਸ ਦੇ ਵਿੱਚ ਆਥਰ ਦੇ ਥਰੂ ਜਿਹੜੀਆਂ ਨੌਨ ਲਿਵਿੰਗ ਥਿੰਗਸ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਨੌਨ ਲਿਵਿੰਗ ਮੰਨਦੇ ਹਾਂ, ਆਬਜੈਕਟਸ ਮੰਨਦੇ ਹਾਂ, ਉਹਨਾਂ ਨੂੰ ਐਜ਼ ਅ ਲਿਵਿੰਗ ਥਿੰਗ ਰਿਪਰੈਜ਼ੈਂਟ ਕੀਤਾ ਜਾਂਦਾ ਹੈ. Personification occurs when the author or speaker gives human characteristics to non-human objects. The non-human objects ਨੂੰ ਉਹ ਆਪਣੇ ਵੱਲੋਂ as a living thing represent ਕਰਦੇ ਨੇ, ਤਾਂ that is called personification. Let's see the example. The trees scream in the raging wind. ਤਾਂ ਇੱਥੇ trees scream ਹੁੰਦਾ ਜਿਵੇਂ ਆਪਾਂ ਕਹਿੰਦੇ ਹਾਂ loud cry. ਤਾਂ obviously we know that ਕਿ trees cry ਨਹੀਂ ਕਰਦੇ. तो can trees actually scream? No. That is a human trait. एक human दी quality है, इंसाना दी quality है. So the use of personification here gives a better description of the sound trees make in strong winds. ठीक है, ਤਾਂ personification ਦੇ through उस written material ਨੂੰ ਹੋਰ elaborate ਕਰਨ ਦੇ ਲਈ ਉਸ ਨੂੰ as a different way ਦੇ ਨਾਲ ਦੱਸਿਆ ਗਿਆ ਹੈ, ਸਮਝਾਇਆ ਗਿਆ ਹੈ ਕਿ ਜਿਹੜੇ trees ਦਾ sound ਹੈ ਇਹ ਔਰ winds ਦਾ sound ਹੈ ਉਹਨੂੰ ਇੱਕ different way ਦੇ ਨਾਲ convey ਕੀਤਾ ਗਿਆ author ਦੇ through. Hope so you all have understood today's concept. We have read about personification, metaphor and simile. Okay, now it's your turn to read it and learn these 3 concepts for today. Thanks and have a nice day.